फ्रॉड है जी, मैं तो ओपनली कह रहा फ्रॉड है। दिल्ली च कड़ा ऐलान पूरा किया उन्हें, दिल्ली नवा स्कूल नहीं खोलिया, दिल्ली नवा कॉलेज नहीं खोलिया, दिल्ली नवा हस्पताल नहीं कोई चालू शुरू होया 7 साल, दिल्ली कोई नवा फ्लाईओवर इन्हें वालों नहीं बनाया गया। दिल्ली 250 ठेके सन, उन्होंने बधा के 849 ठेके क्यों करते गए, ये क्वेश्चन है। दिल्ली तो आके हर बड़ा जिहड़ा आगू हैगा लीडर हैगा ओ यही करदा गल है कि भाई उन्हां दी दिल्ली रहिंदा ते मैं जिहड़ा दिल्ली घोटाला करेगा कपला करेगा जब दिल्ली नूं नशे वल धकेलेगा उहदी गल करांगे ते होर दी गल करांगे जी। बीजेपी जिहड़ी टक्कर अपनी आम आदमी पार्टी तों ही समझदी टक्कर दी गल नहीं करे जी। सत श्री अकाल जी, तुसीं वेख रहे हो अजीत वैब टीवी ते मैं तुहाडे नाल ललिता जामवाल। आम आदमी पार्टी दे मुखी अरविंद केजरीवाल भले ही पंजाब दे विच आ के पंजाब नूं नशा मुक्त की गल करदे होण पर अज भाजपा दे कौमी प्रवक्ता RP सिंह ने वड्डे आरोप लाए ने कि दिल्ली नूं अरविंद केजरीवाल ने एक माफिया जिहड़ा शराब दा माफिया बना दिता है। ते दूजे एक और गल भी कही है कि जिहड़े शराब दे पैसे नाल पंजाब दे विच इलैक्शन जिहड़ी लड़ी जा रही है। सर, की जिहड़ा तुसीं अज आरोप लाए, किस आधार ते जिहड़े आरोप? मैं कह शक दे दायरे च है, कृपा करके थोड़ा रेक्टिफाई कर लिए। ये सारे क्वेश्चन शक दे दायरे च ने क्योंकि जिहड़ा कमीशन सी 2% तो 12% यकायक हो गया, वो जिहड़ा 12% करता उहदे करके 2000 करोड़ रुपए का मुनाफा ठेकेदार नूं हर महीने हर साल होना शुरू हो जाएगा। साड़ा क्वेश्चन है कि जिहड़ा हर साल 2000 का मुनाफा देता, 5 साल 10000 करोड़ रुपया दे दोगे, वो पैसा किधर किधर गलत नहीं उपयोग हो रहा, साड़ा क्वेश्चन है। और वो क्यों वधाया गया, एक क्वेश्चन है। दिल्ली 250 ठेके सन, उन्होंने बधा के 849 ठेके क्यों करते गए, ये क्वेश्चन है। ये सारे क्वेश्चन ने जिन्हें दे आंसर देने, क्योंकि जेडे कहते पंजाब नूं नशा मुक्त करेंगे और दिल्ली नूं नशे वल तो खेलेंगे। 21 छुट्टियां होंदियां सन नशे करके, ड्राइडे होंगे 21 ड्राइडे होंगे सन, अज वो 3 करते। शराब हुण सवेरे 3 तक विकेगी जां मिलेगी जां परोसी जाएगी, ये सारे क्वेश्चन ने जिन्हें करके असं अज क्वेश्चन रेज किए ने कि इत्थे आके झूठ बोलते हैं कि असं पंजाब नूं नशा मुक्त करेंगे और दिल्ली नूं नशे वल तो खेल रहे हैं। ਕਿ ਤੁਸੀਂ 3500 करोड़ ਜਿਹੜੇ ਉਹਦੀ ਵੀ ਕਿਹਾ ਕਿ ਇਹਦੀ ਵੀ ਚਰਚਾ ਚੱਲ ਰਹੀ ਹੈ ਕੁਝ ਪੰਜਾਬ ਵਿੱਚ, ਕਿਉਂਕਿ ਦੇਖੋ ਅਗਰ ਤੁਸੀਂ 5 ਸਾਲਾਂ 10000 करोड़ ਰੁਪਏ ਦਾ ਕੋਈ ਮੁਨਾਫਾ ਦੇਵੋਗੇ ਕਿਸੇ ਨੂੰ ਤੇ ਇਹ ਚਰਚਾ ਦਿੱਲੀ 'ਚ ਹੈ ਕਿ ਚਰਚਾ ਹੈ ਕਿ ਇਹਦੇ ਇਹ ਤਾਂ ਨਹੀਂ ਹੋ ਰਿਹਾ ਕਿਸੇ ਕਿ ਉਹਦੇ 'ਚੋਂ ਕੋਈ ਪੈਸਾ ਡਿਵਰਟ ਹੋ ਰਿਹਾ ਇਲੈਕਸ਼ਨਾਂ ਕਰਕੇ ਜੀ। ਇੱਕ ਔਰ ਵੀ ਇਹ ਬਾਰ ਬਾਰ ਆਰੋਪ BJP ਵੀ ਲਾ ਰਹੀ, ਦੂਜੀ ਪਾਰਟੀ ਵੀ ਲਾ ਰਹੀ, ਪਰ ਕੀ ਕਾਰਨ ਹੈ ਕਿ ਲੋਕ ਦਿੱਲੀ ਦੇ ਸਮਝਣ ਨੂੰ ਤਿਆਰ ਨਹੀਂ ਹੈਗੇ ਬਾਰ ਬਾਰ? ਤੁਸੀਂ ਕਹਤੇ ਜੀ ਪਾਰਲੀਮੈਂਟ ਅਸੀਂ ਜਿੱਤੇ ਹਾਂ, ਕਾਰਪੋਰੇਸ਼ਨ ਅਸੀਂ ਜਿੱਤੇ ਹਾਂ, ਔਰ ਕਾਰਡ ਦੀ ਹੰਡੀ ਚੜ ਗਈ ਹੁੰਦੋ, ਪਰ ਹੁਣ ਤੀਜੀ ਬਾਨੀ ਜਿਹੜੀ ਚਿੰਤਾ ਨਾ ਕਰਿਓ। ਲੋਕਾਂ ਨੇ ਵੇਖ ਲਿਆ ਕਰੋਨਾ ਕਾਲ ਵਿੱਚ ਕਿੰਨਾ ਬੁਰਾ ਹਾਲ ਕੀਤਾ ਸੀ ਲੋਕਾਂ ਦਾ, ਕਿੰਨਾ ਲੋਕਾਂ ਨੇ ਤਰ੍ਹਾਂ ਤਰ੍ਹਾਂ ਕੀਤੀ, ਕਿੰਨਾ ਹਸਪਤਾਲਾਂ 'ਚ ਜਗ੍ਹਾ ਨਹੀਂ ਸਨ, ਕਿੰਨਾ ਕੋਰੀਡੋਰ 'ਚ ਲਾਸ਼ਾਂ ਪਈਆਂ ਸਨ, ਲੋਕਾਂ ਨੇ ਵੇਖ ਲਿਆ, ਲੋਕ ਸਮਝ ਰਹੇ ਨੇ ਅੱਜ ਕੀ। ਜਿਹੜੇ ਕੇਜਰੀਵਾਲ ਦੇ ਐਲਾਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਜਿਹੜੇ ਪੰਜਾਬ ਦੇ ਵਿੱਚ ਕਰ? ਫਰੋਡ ਹੈ ਜੀ, ਮੈਂ ਤਾਂ ਓਪਨਲੀ ਕਹਿੰਦਾ ਫਰੋਡ ਹੈ। ਦਿੱਲੀ 'ਚ ਕਿਹੜਾ ਐਲਾਨ ਪੂਰਾ ਕੀਤਾ ਉਹਨੇ, ਦਿੱਲੀ 'ਚ ਨਵਾਂ ਸਕੂਲ ਨਹੀਂ ਖੋਲਿਆ, ਦਿੱਲੀ 'ਚ ਨਵਾਂ ਕਾਲਜ ਨਹੀਂ ਖੋਲਿਆ, ਦਿੱਲੀ ਨਵਾਂ ਹਸਪਤਾਲ ਨਹੀਂ ਕੋਈ ਚਾਲੂ ਸ਼ੁਰੂ ਹੋਇਆ 7 ਸਾਲਾਂ 'ਚ, ਦਿੱਲੀ 'ਚ ਕੋਈ ਨਵਾਂ ਫਲਾਈਓਵਰ ਇਹਨੇ ਵੱਲੋਂ ਨਹੀਂ ਬਣਾਇਆ ਗਿਆ, ਪੁਰਾਣੇ ਫਲਾਈਓਵਰ ਦੇ ਰਿਬਨ ਕੱਟੇ ਨੇ, ਨਵਾਂ ਫਲਾਈਓਵਰ ਇਹਨਾਂ ਕੋਲ ਨਹੀਂ ਬਣਾਇਆ ਗਿਆ। ਦਿੱਲੀ 'ਚ ਪੋਲਿਊਸ਼ਨ ਕਰਕੇ ਕੀ ਹਾਲਤ ਹੈ, 7 ਸਾਲ ਹੋ ਗਏ ਪੋਲਿਊਸ਼ਨ ਨਹੀਂ ਠੀਕ ਹੋ ਪਾਇਆ ਇਹਨਾਂ ਕੋਲ, ਅਤੇ ਇਹ ਸਭ ਐਲਾਨ ਕਰਦੇ ਨੇ ਔਰ ਫਿਰ ਪੋਲਿਊਸ਼ਨ ਜਦ ਹੁੰਦਾ ਕਹਿੰਦੇ ਨਹੀਂ ਕਿ ਪੰਜਾਬ ਦੇ ਕਿਸਾਨਾਂ ਕਰਕੇ ਪੋਲਿਊਸ਼ਨ ਹੋ ਗਿਆ, ਅਤੇ ਇਹ ਲੋਕਾਂ ਨੂੰ ਪਤਾ ਹੈ ਕਿ ਇਹ ਫਰੋਡ ਹੈ। ਪੰਜਾਬ ਦੇ ਲੋਕ ਸਮਝਦੇ, ਪਿਛਲੀ ਵਾਰੀ ਲੋਕਾਂ ਨੇ ਠੀਕ ਜਵਾਬ ਦਿੱਤਾ ਸੀ, ਐਤਕੀ ਲੋਕ ਠੀਕ ਜਵਾਬ ਦੇਣਗੇ, ਪਿਛਲੀ ਵਾਰ ਵੀ ਬੜਾ ਇਹਨੇ ਵੰਡਰ ਜਿਹਾ ਖੜਾ ਕਰਤਾ ਸੀ, ਮੈਂ ਬੜਾ ਜਿੱਤ ਰਿਹਾ, ਫਿਰ ਪੰਜਾਬ ਲੋਕਾਂ ਨੇ ਜਵਾਬ ਦਿੱਤਾ ਹੈ, ਐਤਕੀ ਵੀ ਠੀਕ ਜਵਾਬ ਮਿਲੇਗਾ। ਇੱਕ ਇਹ ਵੀ ਗੱਲ ਹੈ ਕਿ ਹੁਣ ਸ਼ਰਾਬ ਦੀ ਗੱਲ ਆਪਾਂ ਕਰ ਰਹੇ ਨੇ, ਪਰ ਜਦੋਂ ਭਾਜਪਾ ਅਕਾਲੀ ਦੀ ਸਰਕਾਰ ਸੀਗੀ ਉਸ ਵੇਲੇ ਵੀ ਬੜਾ ਸ਼ਰਾਬ ਸੀਗੀ ਅਤੇ ਚਿੱਟੇ ਦੀ ਵੀ ਬੜੀ ਸੀਗੀ, ਉਹ ਫਿਰ ਕਿਉਂ? ਕਿਉਂਕਿ ਉਸ ਵੇਲੇ ਭਾਜਪਾ ਤਾਂ ਸੱਤਾ ਦੇ ਵਿੱਚ ਸੀ ਨਾ। ਮੈਂ ਮਾਫੀ ਚਾਹੁੰਦਾ, ਅਸੀਂ ਐਤਕੀ ਵੱਡੀ ਪਾਰਟੀ ਕਰਕੇ ਲੜ ਰਹੇ ਹਾਂ ਔਰ ਬਿਲਕੁਲ ਓਪਨਲੀ ਕਹਿੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਉਹਦੇ ਕਰਕੇ BSF ਨੂੰ 50 ਕਿਲੋਮੀਟਰ ਦੀ ਛੂਟ ਦਿੱਤੀ ਗਈ ਸੀ, ਜਿਹਦਾ ਵਿਰੋਧ ਲੋਕਲ ਗੌਰਮੈਂਟ ਕੀਤਾ, ਕਿ ਜਿਹੜਾ ਡਰੋਨ ਨਸ਼ਾ ਲੈ ਕੇ ਆਉਂਦਾ ਹੈ, ਜਿਹੜਾ ਇੱਥੇ ਰਿਸੀਵਰ ਹੈ ਔਰ ਡਰੋਨ ਲੈ ਕੇ ਆਉਂਦਾ ਨਹੀਂ, ਇਹ ਸਰਕਾਰ ਨੇ ਕਹਿੰਦੀ 15 ਕਿਲੋਮੀਟਰ ਤੋਂ ਅੱਗੇ ਨਹੀਂ ਜਾਂਦਾ ਆਵਾਂਗੇ ਅਸੀਂ, ਹਾਲਾਂਕਿ ਇਹਨੇ ਦਾਇਰੇ 'ਚ ਨਹੀਂ ਹੈਗਾ ਉਹ, ਪਰ ਇਸ ਕਰਕੇ ਕਰ ਰਹੇ ਹਾਂ, ਸਾਡੇ ਸਾਰੇ ਸਟੈਪ ਉਹ ਨੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰਨਗੇ। ਇੱਕ ਲਾਸਟ ਸਵਾਲ ਹੈਗਾ ਮੇਰਾ ਕਿ ਬਾਰ ਬਾਰ ਜਿਹੜਾ ਅਰਵਿੰਦ ਕੇਜਰੀਵਾਲ ਦੀ ਹੀ ਗੱਲ ਕੀਤੀ ਹੈ, ਦਿੱਲੀ ਤੋਂ ਆ ਕੇ ਹਰ ਬੜਾ ਜਿਹੜਾ ਆਗੂ ਹੈਗਾ ਲੀਡਰ ਹੈਗਾ ਉਹ ਇਹੀ ਕਰਦਾ ਗੱਲ ਹੈ ਕਿ ਬਈ ਉਹਨਾਂ ਦੀ ਦਿੱਲੀ ਰਹਿੰਦਾ ਤੇ ਮੈਂ ਜਿਹੜਾ ਦਿੱਲੀ ਘੁਟਾਲਾ ਕਰੇਗਾ ਕਪਲਾ ਕਰੇਗਾ ਜਾਂ ਦਿੱਲੀ ਨੂੰ ਨਸ਼ੇ ਵੱਲ ਧਕੇਲੇਗਾ ਉਹਦੀ ਗੱਲ ਕਰਾਂਗੇ, ਅਸੀਂ ਹੋਰ ਦੀ ਗੱਲ ਕਰਾਂਗੇ ਜੀ। BJP ਜਿਹੜੀ ਟੱਕਰ ਆਪਣੀ ਆਮ ਆਦਮੀ ਪਾਰਟੀ ਤੋਂ ਹੀ ਸਮਝਦੀ ਹੈ, ਟੱਕਰ ਦੀ ਗੱਲ ਨਹੀਂ ਕਰੇ ਜੀ। ਅਗਰ ਸੋਸ਼ਲ ਲੈਵਲ 'ਤੇ ਕੋਈ ਜਾਣਕਾਰੀ ਹੈ ਉਹ ਦੇਣੀ ਜ਼ਰੂਰੀ ਹੈ ਜਾਂ ਨਹੀਂ ਪੰਜਾਬ ਦੇ ਲੋਕਾਂ ਨੂੰ ਜੀ, ਉਹ ਪੰਜਾਬੀ ਨੂੰ ਦੇਣ ਦੀ ਲੋੜ ਹੈ ਜਾਂ ਨਹੀਂ? ਬਾਕੀ ਪਾਰਟੀਆਂ ਵੀ ਹੈਗੀਆਂ, ਬਾਕੀ ਪਾਰਟੀ ਦਿੱਲੀ ਸਰਕਾਰ ਕਾਂਗਰਸ ਹੀ ਨਹੀਂ ਜੀ,
दिल्ली सरकार की नहीं है जी, बुक करती है, तो असं बुक की गल करेंगे किसी होर जी आके गल करेंगे। ठीक है, तो यह सन साढ़े नाल आर पी सिंह जिन्ह ने साफ किया है कि जो अरविंद केजरीवाल है वह इतने का आके बड़े ऐलान करते हैं कि पंजाब नूं नशा मुक्त कर दिता जाएगा, पर दूजी तरफ अगर जेकर दिल्ली की गल करिए दिल्ली नूं शराब का जो एक माफिया बना दिता गया। तुसीं वेखदे हो अजीत वैब टीवी, मैं तुहाडे नाल ललिता जामवाल सुरिंदरपाल के नाल।